ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੀ ਅੰਮ੍ਰਿਤਸਰ ਪੰਜਾਬ ਨਿਊਜ਼ ਚੈਨਲ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ, ਸਰਹੰਦ ਏ ਪੰਜਾਬ ਸਪੋਰਟਸ ਕਲੱਬ ਅੰਮ੍ਰਿਤਸਰ ਦੀ 20ਵੀਂ ਵਰ੍ਹੇਗੰਢ ਦੇ ਮੌਕੇ 'ਤੇ ਰਾਜ ਪੱਧਰੀ ਸਨਮਾਨ ਸਮਾਰੋਹ ਕਰਵਾਇਆ ਗਿਆ। ਇਸ ਦੌਰਾਨ ਪ੍ਰਧਾਨ ਗੁਰਿੰਦਰ ਸਿੰਘ ਮੱਟੂ ਨੇ ਪਹੁੰਚੇ ਹੋਏ ਮਹਿਮਾਨਾਂ ਅਤੇ ਸਨਮਾਨਯੋਗ ਸ਼ਖਸੀਅਤਾਂ ਦਾ ਜੀ ਆਇਆਂ ਕੀਤਾ।
ਚੈਨਲ ਸਾਹਿਬ ਜਿਹੜੇ ਕਿ ਅੱਜ ਪ੍ਰੋਗਰਾਮ ਹੋਇਆ ਸਰਹੱਦੀ ਸਪੋਰਟਸ ਪੰਜਾਬ ਕਲੱਬ ਪੰਜਾਬ ਵੱਲੋਂ ਅੱਜ ਵਰਿੰਦਰ ਸਿੰਘ ਬੱਟੋ ਦੀ ਪ੍ਰਧਾਨਗੀ ਹੇਠ ਜੋ ਪ੍ਰੋਗਰਾਮ ਕਰਾਇਆ ਗਿਆ, ਮੈਂ ਇਹਦੇ 'ਚ ਬੱਚਿਆਂ ਨੂੰ ਇੱਕੋ ਸਿੱਖਿਆ ਦੇਵਾਂਗਾ ਕਿ ਸਾਨੂੰ ਖੇਡਾਂ ਵੱਲ ਵੱਸ ਵੱਸ ਜੁੜਨਾ ਚਾਹੀਦਾ ਤਾਂ ਜੋ ਪੰਜਾਬ ਨੂੰ ਆਪਾਂ ਇਸ ਲੈਵਲ ਤੱਕ ਪਹੁੰਚਾ ਸਕੀਏ, ਤਾਂ ਜੋ ਜਿਹੜਾ ਪੰਜਾਬ ਆ ਜਿਹਨੂੰ ਅੱਜ ਕਹਿ ਰਿਹਾ ਕਿ ਨਸ਼ਿਆਂ 'ਚ ਡੁੱਬਿਆ ਪੰਜਾਬ ਆ, ਉਹ ਨਸ਼ਿਆਂ ਤੋਂ ਬਚਾ ਕੇ ਪੰਜਾਬ ਨੂੰ ਇੱਕ ਵਧੀਆ ਇੰਟਰਨੈਸ਼ਨਲ ਲੈਵਲ 'ਤੇ ਜਿਹੜਾ ਉਹ ਸਪੋਰਟਸ ਜਿਹੜੇ ਸਾਡੇ ਪਰਸਨ ਆ ਸਾਡੇ ਬੱਚੇ ਜਾਣ, ਸੋ ਮੈਂ ਪੰਜਾਬੀਆਂ ਨੂੰ ਇਹ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਵੱਧ ਸਪੋਰਟਸ ਐਕਟੀਵਿਟੀ ਵੱਲ ਪ੍ਰਮੋਟ ਕਰੋ। ਜੇ ਕੋਈ ਸਾਨੂੰ ਲੱਗਦਾ ਕਿ ਬੱਚਾ ਕਿਸੇ ਗਲਤ ਰਸਤੇ 'ਤੇ ਜਾ ਰਿਹਾ ਤਾਂ ਆਪਾਂ ਉਹਨੂੰ ਖੇਡਾਂ ਦੇ ਵੱਲ ਲੈ ਕੇ ਆਈਏ, ਤਾਂ ਜੋ ਪੰਜਾਬ ਨੂੰ ਜਿਹੜਾ ਉਹ ਇੰਟਰਨੈਸ਼ਨਲ ਪਲੇਅਰ ਆਪਾਂ ਦੇ ਸਕੀਏ। ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।